किसान जेड़े आओ आपके हक लैन आए हो कहते हैं कि शरारती लोग बैठे ने खट यस और नो का किसान जवाब मांगते सी पर नहीं देना सी इहदा मतलब सी समझाउणा चाहुंदे सी भी तुहानूं फायदे बहुत आ इन्होंने बड़ा कुछ साढ़े ते थोपिया पाकिस्तानी ने ये खालिस्तानी ने बड़ा कुछ कहिंदे ने इदां क्यों हुंदा ਆਪਾਂ ਤੁਰੇ ਜਾਂਦੇ ਆ ਕੁੱਤੇ ਭੌਂਕੀ ਜਾਂਦੇ ਭੌਂਕੀ ਜਾਣ ਆਪਾਂ ਆਪਣੀ ਚਾਲ ਤੇ ਚੱਲੇ ਜਦੋਂ ਹਾਥੀ ਲੰਘਦਾ ਤੇ ਕੁੱਤੇ ਭੌਂਕਦੇ ਹੀ ਭੌਂਕਦੇ ਦੇਖ ਕੇ ਝੁੱਕ ਨਹੀਂ ਰਹਿ ਗਏ ਕਿਸਾਨਾਂ ਦੀ ਗੱਲ ਹਜੇ ਵੀ ਨਹੀਂ ਮੰਨਦੇ ਉਹ ਕਹਿੰਦੇ ਪਾਗਲ ਲੋ ਇਹ ਕਹਿੰਦੇ ਵਾਹਿਗੁਰੂ ਉਹਨੂੰ ਸਮਰੱਥ ਬਖਸ਼ ਤੇ ਮਦਰ ਉਹ ਵੀ ਹੈਪੀ ਹੋਵੇ ਤਾਂ ਅਸੀਂ ਵੀ ਸਾਰੇ ਹੈਪੀ ਹੈਪੀ ਰਹੀਏ कानून वापस कर लावे सा कहना सब का वारो वार आखिर होनी होनी मोदी आवे पंजाबियों की जित ते तेरी हार 26 जनवरी तक तो लास्ट है मेरा मन कहता जित हो मैनू मतलब मेरा पिंड ही लगता जिदा मैं अपने उत्थे पिंड ही होनी नहीं मैनू नहीं दिल्ली लगती मैनू कोई फर्क नहीं। ਸ਼ਿੰਗੂ ਬਾਰਡਰ ਤੋਂ ਆ ਸ਼ਿੰਗੂ ਬਾਰਡਰ ਤੋਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ 26 ਤਰੀਕ ਹੋ ਗਈ ਹੈ 26 ਦਸੰਬਰ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਕਿਸਾਨਾਂ ਨੂੰ ਇੱਥੇ ਪਹੁੰਚਿਆਂ ਨੂੰ 26 ਤੇ 27 ਦਾ ਜਿਹੜਾ ਨਾਰਾ ਸੀਗਾ ਅੱਜ ਇੱਕ ਦਿਨ ਉੱਪਰ ਬੀਤਦਾ ਜਿਹੜਾ ਜਾ ਰਿਹਾ 26 ਤਰੀਕ ਨੂੰ ਜਿਹੜੇ ਕਿਸਾਨ ਇੱਥੇ ਪਹੁੰਚੇ ਹੋਏ ਸਨ 25 ਤਰੀਕ ਨੂੰ ਜਿਹੜੀਆਂ ਟਰਾਲੀਆਂ ਇੱਥੇ ਆਉਣੀਆਂ ਸ਼ੁਰੂ ਹੋਈਆਂ ਨੇ ਇੱਕ ਮਹੀਨਾ ਬਲੌਕਸ ਹੋਣ ਦੇ ਬਾਵਜੂਦ ਸਰਕਾਰ ਨੇ 5 ਮੀਟਿੰਗਾਂ ਹੀ ਕੀਤੀਆਂ ਨੇ ਤੇ ਪਰ ਜਿਹੜੀ ਕਣ ਤੇ ਚੰਗੀ ਤਰ੍ਹਾਂ ਜੂ ਨਹੀਂ ਸਰਕੀ ਗਈ ਜ਼ਿਆਦਾ ਜਿਹੜਾ ਪ੍ਰੈਸ਼ਰ ਕਿਸਾਨਾਂ ਦਾ ਹੈਗਾ ਤਾਂ ਹੈ ਪਰ ਜਿਹੜੀ ਸਰਕਾਰ ਆ ਅਮਿਤ ਸ਼ਾਹ ਵਰਗੇ ਹਜੇ ਤੱਕ ਜਿਹੜੀ ਇਹ ਗੱਲ ਨਹੀਂ ਮੰਨ ਰਹੇ ਕਿ ਕਿਸਾਨ ਜਿਹੜੇ ਆ ਉਹ ਆਪਦੇ ਹੱਕ ਲੈਣ ਆਏ ਉਹ ਕਹਿੰਦੇ ਨੇ ਕਿ ਸ਼ਰਾਰਤੀ ਲੋਕ ਬੈਠੇ ਨੇ ਖੱਟਰ ਦਾ ਕੱਲ ਪਰਸੋਂ ਬਿਆਨ ਆਇਆ ਸੀ ਉਹ ਵੀ ਕਹਿੰਦਾ ਕਿ ਸ਼ਰਾਰਤੀ ਲੋਕ ਬੈਠੇ ਨੇ ਲਾਂਭੇ ਕੀਤੇ ਜਾਣ ਮੋਦੀ ਸਰਕਾਰ ਆ ਜਿਹੜੀ ਉਹ ਵੀ ਹਜੇ ਤੱਕ ਜਿਹੜਾ ਕਲੀਅਰ ਨਹੀਂ ਕਰ ਰਹੀ ਕਿ ਕਿਸਾਨਾਂ ਨੂੰ ਜਿਹੜਾ ਕੁਝ ਕਰਨਾ ਹੈ ਕਿ ਨਹੀਂ ਕਰਨਾ ਸਿਰਫ ਇਹ ਕਹਿੰਦੇ ਨੇ ਕਿ ਕਿਸਾਨ ਸਾਡੇ ਨਾਲ ਮੀਟਿੰਗ ਕਰਨ 25 ਤਰੀਕ ਤੱਕ ਜਿਹੜਾ ਉਹਨਾਂ ਸਮਾਂ ਮੰਗਿਆ ਸੀਗਾ ਕਿ ਸਾਡੇ ਨਾਲ ਕਿਸਾਨ ਬੈਠਣ ਪਰ ਨਾ ਤਾਂ 25 ਤਰੀਕ ਨੂੰ ਸਮਾਂ ਦੱਸਿਆ ਸੀ ਕਿਹੜੀ ਥਾਂ ਤੇ ਬੈਠਣਾ ਤੇ ਨਾ ਉਹਦੇ 'ਚ ਸਮਾਂ ਦੱਸਿਆ ਸੀ ਨਿਸ਼ਚਿਤ ਕੀਤਾ ਸੀ ਸ਼ਾਮ ਨੂੰ ਬੈਠਣਾ ਸੂਬਾ ਬੈਠਣਾ ਜਾਂ ਕਿਹੜੇ ਕਿਸਾਨ ਆਉਣ ਸਿਰਫ ਇਹ ਕਿਹਾ ਸੀ ਕਿ ਸਾਡੇ ਨਾਲ ਮੀਟਿੰਗ ਕਰ ਸਕਦੇ ਆ ਤੇ ਅਸੀਂ ਉਹਨਾਂ ਨੂੰ ਸਮਝਾ ਦੇਵਾਂਗੇ ਸਮਝਾ ਦੇਵਾਂਗੇ ਤਾਂ ਮਤਲਬ ਇਹ ਹੀ ਹੁੰਦਾ ਕਿ 5 ਜਿਹੜੇ ਪੇਜ ਪ੍ਰਪੋਜ਼ਲ ਦੇ ਆਏ ਸੀ ਮਤਲਬ ਇਹ ਹੀ ਸੀਗਾ ਕਿ ਜਿਹੜੀ ਸਮਝਾਉਣ ਦੀ ਗੱਲ ਕੀਤੀ ਜਾਂਦੀ ਸੀ ਕਿ ਕਲੀਅਰ ਕੁਝ ਨਹੀਂ ਕਰਨਾ ਸੀਗਾ ਯੈਸ ਔਰ ਨੋ ਦਾ ਕਿਸਾਨ ਜਵਾਬ ਮੰਗਦੇ ਸੀ ਪਰ ਉਹ ਨਹੀਂ ਦੇਣਾ ਸੀ ਇਹਦਾ ਮਤਲਬ ਸੀ ਸਮਝਾਉਣਾ ਚਾਹੁੰਦੇ ਸੀ ਵੀ ਤੁਹਾਨੂੰ ਫਾਇਦੇ ਬਹੁਤ ਆ इस संघर्ष का हिस्सा बहुत सारे लोग बने ने चाहे ढाडी होन चाहे कविशर होन कथावाचक होन किसान तो है ही है डॉक्टर होन वकील होन पत्रकार भाईचारा पंजाब का वध चढ़ के इतने पहुँचा है तो इस नाल नाल नौजवानी बजुर्ग बच्चे बीबिया बुढ़ेपा भी जोड़ा इतने हैगा होश के नाल जोश भी है जोश के नाल होश भी है सारे तरह इतनी चीज़ा बरकरार है इसे तरह सानू किसानी अंदोलन के एक बजुर्ग माता जी मिले ने जिन्हों का नाम सुरेंद्र कौर आ फगवाड़े के नाल संबंधित पिंड हैगा उन्होंने कपूरथला जिला है पिंड का नाम दस देने जगपालपुर पिंड है उन्होंने उतों के मिले ने हाथ के बहुत वड्डी कापी सी जिंदे उन्होंने काफ़ी कुछ लिखा है देखिया से भी नहीं हजे तक कि लिखिया पर किसानी संबंधित सिक्खी संबंधित उन्होंने को बहुत कुछ जो भंडार भरया हो गलबात करांगे तुहाडे मुलाकात कराने बीबी जी सब तो पहला वाहिगुरू जी का खालसा वाहिगुरू जी का खालसा वाहिगुरू जी की फतेह। बीबी जी तुसीं उत्थों आए हो किसानी अंदोलन का हिस्सा बने हो सब तो पहला थोड़ा जिहा पिछे जाने कि तुसीं पहला की करदे सी कोई जॉब करदे सी कि जां किसानी नाल संबंधित पहला जी मैं प्राइवेट अपना स्कूल खोलिया सी अच्छा जी ते फिर विच आंगनवाड़ी वाला ऐड कर लिया फिर मैं 24 साल ये काम करके तो फिर रिजाइन देता ते एक मेरी बेटी सी ओह बाहर गई सी फिर मैं उत्थे बाहर चल गई उहनां कोल इंग्लैंड हाँ जी मैं 4-5 सफर इदा लाए 6 महीने चल जाना फिर आ जाना फिर आ जाना तो हूँ मैं पक्का इतने रही हाँ जी कितने दिन हो गए किसानी अंदोलन का हिस्सा बने किसानी अंदोलन का अज तो हूँ ज़्यादा दुनिया भड़क तुरी आ तो उदो एक दूजे के नाल गल्लां सुन सुन के इदा मन में हो जाता आ फिर तो कुछ इदा जिदा जिदा मन में विचार आई जाने बंदा उदे में नोट करी जाने पे किदा की कितनी हो गई उम्र मेरे 70 साल दी है जी 70 साल उम्र हो गई है ते कहंदे आ के इत्थे कमले लोग बैठे ने ए ए स्कूल भी चलाया जिंदे विच कोई अफसर भी बने होणगे इंग्लैंड दे विच भी रह के आए ने जो किसानी अंदोलन का हिस्सा बने ने ते शरारती किवें हो सकदे ने ए बेवकूफ किवें हो सकदे अनपढ़ किवें हो सकदे मतलब इन्होंने बड़ा कुछ साढ़े ते थोपिया पाकिस्तानी ने ए खालिस्तानी ने बड़ा कुछ कहंदे ने इदां क्यों हुंदा साडे नाल ए जी इदां आ हुण मैनूं कहना तो नहीं चाहिए
ਆਪਾਂ ਤੁਰੇ ਜਾਂਦੇ ਆ, ਕੁੱਤੇ ਭੌਂਕੀ ਜਾਂਦੇ ਭੌਂਕੀ ਜਾਣ, ਆਪਾਂ ਆਪਣੀ ਚਾਲ ਤੇ ਚੱਲੀ ਜਦੋਂ ਹਾਥੀ ਲੰਘਦਾ ਤੇ ਕੁੱਤੇ ਭੌਂਕਦੇ ਭੌਂਕਦੇ ਦੇਖ ਕੇ ਤੇ ਬਸ ਆਪਣੀ ਚਾਲ ਤੇ ਡਟੇ ਰਹੋ, ਚੱਲੀ ਜਾਓ, ਜੋ ਕੋਈ ਬੋਲਦਾ ਬੋਲੀ ਜਾਵੇ। ਕੀ ਨੋਟ ਕੀਤਾ ਕਿਸਾਨ ਦੀ ਅੰਦੋਲਨ ਚ ਆ ਕੇ? ਕਿਤਾਬ ਚ ਕੁਝ ਲਿਖੀ ਬੈਠੇ ਹੋ ਮੈਨੂੰ ਲੱਗਦਾ, ਕਿਸਾਨਾਂ ਲਈ ਲਿਖਿਆ? ਹਾਂ, ਕਿਸਾਨਾਂ ਬਾਰੇ ਜ਼ਿਆਦਾ, ਜਿੱਦਾਂ ਮੋਦੀ ਨੇ ਹੁਣ ਕਾਲੇ ਕਾਨੂੰਨ ਮਤਲਬ ਚਾਲੂ ਕੀਤੇ ਆ, ਪਹਿਲਾਂ ਸਾਨੂੰ ਭੁਲੇਖੇ ਵਿੱਚ ਪਾਈ ਰੱਖਿਆ ਆ, ਆ ਕਰੋਨਾ ਆ ਗਿਆ, ਕਰੋਨਾ ਆ ਗਿਆ। ਪਹਿਲਾਂ ਤਾਂ ਕਰੋਨਾ ਕਰਕੇ ਉਹ ਬੰਦੇ ਨੂੰ ਹੋਸਪਿਟਲ 'ਚ ਲੈ ਜਾਂਦੇ ਸੀ, ਫਿਰ ਚਲੋ ਬੰਦੇ ਦੀ ਡੈਥ ਹੋ ਜਾਂਦੀ ਸੀ, ਫਿਰ ਉਹਨੂੰ ਵਾਪਸ ਲਿਜਾਂਦੇ ਸੀ। ਸਾਡੇ ਮੈਨੂੰ ਤਾਂ ਰਾਣੀਪੁਰ ਮੈਂ ਸੁਣਿਆ ਸੀ ਵੀ 4-5 ਲੱਖ ਰੁਪਈਆ ਵੀ ਘਰਦਿਆਂ ਤੋਂ ਲਿਆ, ਕਹਿੰਦੇ ਸੀ ਇਹਨਾਂ ਦਾ ਮਤਲਬ ਡੈਡ ਬੋਡੀ ਇੱਦਾਂ ਸਾਰਾ ਕੁਛ ਅਸੀਂ ਕੀਤਾ, ਫਿਰ ਘਰ ਆਪੇ ਉਹਨੂੰ ਦਾਗ ਦੇਗਾ। ਕਹਿੰਦੇ ਇੱਕ ਤਾਂ ਬੰਦੇ ਦਾ ਘਰੋਂ ਬੰਦਾ ਚਲ ਜਾਂਦਾ, ਦੂਸਰਾ ਕਹਿ ਕੇ ਕਰੋਨਾ ਹੈ ਕੁਛ ਵੀ ਨਹੀਂ, ਕਹਿ ਕੇ ਕਰੋਨਾ ਘਰਦਿਆਂ ਨੂੰ ਉੱਦਾਂ ਪੈਸਾ ਉਹਨਾਂ ਤੋਂ ਲੁੱਟ ਲਿਆ। ਕਿੰਨੀ ਕੁ ਦੁਨੀਆ ਇੱਦਾਂ ਉਹਨਾਂ ਨੇ ਖਾਧੀ ਹੋ ਗਈ, ਆਖਿਰ ਇੰਨਾ ਪੈਸਾ ਜੋੜ ਕੇ ਉਹ ਪੈਸਾ ਕਿੱਥੇ ਗਿਆ ਹੋਊਗਾ ਘਰ ਦੇ, ਮਤਲਬ ਜਿਹਨਾਂ 'ਤੇ ਬਿਪਤਾ ਪਿਆ, ਇੱਕ ਬੰਦਾ ਚਲ ਗਿਆ, ਘਰ ਬਰਬਾਦ ਹੋ ਗਿਆ ਉਹਨਾਂ ਦਾ, ਅਤੇ ਕਰੋਨਾ ਹੁਣ ਕਰੋਨਾ ਕਿੱਥੇ ਗਿਆ ਇਹਨਾਂ ਦਾ? ਫਿਰ ਇਹ ਨਹੀਂ ਆ ਧਨ ਦੌਲਤ ਉੱਦਾਂ ਇਕੱਠਾ ਕਰ ਲਿਆ ਪੈਸੇ ਨੋਟਬੰਦੀ 'ਤੇ, ਕੀ ਕੁਛ ਇਹਨਾਂ ਨੇ ਕੀਤਾ, ਕਿਹੜੇ ਚੱਕਰਾਂ ਵਿੱਚ ਦੁਨੀਆ ਫਸਾਈ ਰੱਖੀ। ਅਤੇ ਹੁਣ ਸੱਚਾਈ ਜਿਹੜੀ ਸਾਹਮਣੇ ਆ ਜਾਂਦੀ ਆ, ਸਿਆਣਿਆਂ ਨੇ ਕਿਹਾ ਆ ਵੀ 100 ਦਿਨ ਚੋਰ ਦਾ ਤਾਂ 1 ਦਿਨ ਸਾਧਾ ਆਈ ਜਾਂਦਾ, ਸੱਚਾਈ ਨਿਕਲ ਜਾਂਦੀ ਆ, ਸੱਚਾਈ ਸੱਚਾਈ ਗੁੱਝੀ ਨਹੀਂ ਰਹਿੰਦੀ। ਹਾਂ, ਸੱਚਾਈ ਸੱਚਾਈ ਟਾਲ ਲਿਆ, ਸਾਧਾ ਦਿਨ ਇੱਕ ਆ ਗਿਆ, ਔਖਾ ਹੋ ਗਿਆ, ਆਉਣਾ ਹੀ ਆ, ਇੱਕ ਦਿਨ ਆਉਣਾ ਹੀ ਆ, ਹਾਲੇ ਪੱਕਾ ਹੋਰ ਵੀ ਆਉਣਾ, ਹਾਲੇ ਜਿੰਨੇ ਚਿਰ ਨਹੀਂ ਮੰਨਦਾ ਮੰਨਣਾ ਪੈਣਾ ਉਹਨਾਂ ਨੂੰ। ਹਾਂਜੀ, ਝੁੱਕ ਨਹੀਂ ਰਹਿ ਗਏ ਕਿਸਾਨਾਂ ਦੀ ਗੱਲ, ਹਜੇ ਵੀ ਨਹੀਂ ਮੰਨਦੇ, ਉਹ ਕਹਿੰਦੇ ਪਾਗਲ ਲੋਕ, ਝੁੱਕਦੇ ਨਹੀਂ। ਪਰ ਅਸੀਂ ਕਹਿੰਦੇ ਹਾਂ, ਅਸੀਂ ਮਾੜਾ ਨਹੀਂ ਕਿਸੇ ਨੂੰ ਕਹਿੰਦੇ, ਇਹੀ ਕਹਿੰਦੇ ਹਾਂ ਵਾਹਿਗੁਰੂ ਉਹਨੂੰ ਸਮਰੱਥ ਬਖਸ਼, ਅਤੇ ਮਤਲਬ ਉਹ ਵੀ ਹੈਪੀ ਹੋਵੇ ਤਾਂ ਅਸੀਂ ਵੀ ਸਾਰੇ ਹੈਪੀ ਹੈਪੀ ਰਹੀਏ। ਹਾਂ, ਹੁਣ ਆਪਾਂ ਗਾਲਾਂ ਕੱਢ ਕੇ ਵੀ ਅਸੀਂ ਕਿਹੜਾ ਉੱਥੇ ਆਪਣੇ ਢਿੱਡ ਭਰ ਲੈਣਾ, ਅਤੇ ਸਾਡੀ ਕਿਹੜੀ ਕਿਹੜਾ ਡੰਡਾ ਜਿਹੜਾ ਅਗਦੇ ਦੇ ਲੱਗ ਜਾਣਾ, ਉਹ ਤਾਂ ਪਰਮਾਤਮਾ ਹੀ ਉਹਨੂੰ ਬਖਸ਼ੇ। ਕੀ ਲਿਖਿਆ ਕਿਤਾਬਾਂ ਦੇ ਵਿੱਚ, ਥੋੜ੍ਹਾ ਜਿਹਾ ਪੜ੍ਹ ਕੇ ਸੁਣਾਓ? ਇਹ ਤਾਂ ਮੋਦੀ ਬਾਰੇ ਲਿਖਿਆ ਆ, ਯਾਦ ਕਰ ਲੈ ਮੋਦੀਆ ਵੇ, ਜੋ ਤੇਰੇ ਮਨ ਵਿੱਚ ਆਇਆ ਵਿਚਾਰ, ਸੁਪਨਾ ਲੈ ਲਿਆ ਮੋਦੀਆ ਵੇ, PM ਦੀਆਂ ਵੋਟਾਂ ਲਈ ਹੋਇਆ ਤਿਆਰ, ਸਾਡੀ ਕਰੀ ਭੇਜੇ ਮੋਦੀਆ ਵੇ, ਆਪਣੇ ਸੋਹਣੇ ਲੰਗੋਟੀਏ ਯਾਰ, ਹੁਣ ਕਿਉਂ ਭੁੱਲ ਗਿਆ ਮੋਦੀਆ ਵੇ, ਜੋ ਤੈਂ ਕੀਤੇ ਕੌਲ ਕਰਾਰ, ਅੰਨਾ ਬੋਲਾ ਹੋਇਆ ਮੋਦੀਆ ਵੇ, ਲੋਕਾਂ ਦੇ ਬਗਾਨੇ ਪੈਸੇ ਨਾਲ, ਹੁਣ ਵੀ ਮੰਨ ਜਾ ਮੋਦੀਆ ਵੇ, ਆਪਣਾ ਕਰ ਲੈ ਪਿਛੋਕੜ ਯਾਦ, ਕਾਨੂੰਨ ਵਾਪਸ ਕਰ ਲੈ ਮੋਦੀਆ ਵੇ, ਸਾਡਾ ਕਹਿਣਾ ਵਾਰੋ ਵਾਰ, ਆਖਰ ਹੋਣੀ ਮੋਦੀਆ ਵੇ, ਪੰਜਾਬੀਆਂ ਦੀ ਜਿੱਤ ਤੇਰੀ ਹਾਰ, ਧਰਮ ਰਾਜ ਨੇ ਪੁੱਛਣਾ ਮੋਦੀਆ ਵੇ, ਫਿਰ ਕੀ ਦੇਵੇਂਗਾ ਜਵਾਬ, ਨਰਕ 'ਚ ਸੁੱਟਣਾ ਤੈਨੂੰ ਵੇ, ਯਾਦ ਕਰੀ ਦੁਨੀਆ ਦੀ ਲਈ ਬਹਾਰ, ਦੂਜੇ ਜਨ ਵਿੱਚ ਮਿਲੀ ਮੋਦੀਆ ਵੇ, ਫਿਰ ਤੂੰ ਦੱਸੀ ਆਪਣਾ ਹਾਲ, ਕਿਤੇ ਫਿਰ ਵੀ ਮਿਲੀ ਮੋਦੀਆ ਮੋਦੀਆ ਵੇ, ਦੱਸੀ ਜੋ ਬੀਤੀ ਤੇਰੇ ਨਾਲ। ਜੀ ਬਿਲਕੁਲ, ਇਹਦੇ ਵਿੱਚ ਜਿਹੜਾ ਕੋਈ ਜ਼ਿਕਰ ਕੀਤਾ ਹੈ ਕਿ ਜੋ ਉਹ ਕਰ ਰਹੇ ਆ ਮਾਤਾ ਨੇ, ਮਤਲਬ ਹੀ ਲੱਗਦਾ ਇੱਦਾਂ ਕੀਤਾ ਕਿ ਧਰਮਰਾਜ ਕੋਲ ਜਾਂ ਅਗਲੇ ਜਨਮ ਦੇ ਵਿੱਚ ਮੇਲੇ ਹੋਣਗੇ, ਤੇ ਜਿਹੜਾ ਕੁਛ ਤੂੰ ਕੀਤਾ ਤੇ ਜਿਹੜਾ ਕੁਛ ਅਸੀਂ ਮੰਗਦੇ ਸੀ, ਹਾਂ ਜ਼ਿਕਰ ਕੀਤਾ, ਥੋੜਾ ਡਿਟੇਲ ਚ ਵਿਸਤਾਰ ਚ ਸਮਝਾ ਵੀ ਦਿੱਤਾ। ਹਾਂਜੀ, ਮਤਲਬ ਇਹ ਜੀ ਆਪਣਾ ਲੇਖਾ ਜੋਖਾ ਹੋਣਾ ਹੀ ਆ, ਇੱਕ ਦਿਨ ਜੇ ਮੈਂ ਕਿਸੇ ਦੇ ਨਾਲ ਪਾਪ ਕਰਦੀ ਆ, ਉਹ ਮੇਰਾ ਨਿਕਲਣਾ ਹੀ ਆ ਕਿਸੇ ਨਾ ਕਿਸੇ ਪਾਸੇ। ਤੇ ਸਿਆਣਿਆਂ ਨੇ ਕਿਹਾ ਭਈ ਜਿਹੜਾ ਹੈ ਨਾ ਆਪਣਾ ਹੱਕ ਹੁੰਦਾ ਉਹ ਰਹਿ ਜਾਂਦਾ, ਜਿਹੜੀ ਅਸੀਂ ਹੱਥੀਂ ਕਮਾਈ ਕੀਤੀ ਸੱਚਾਈ ਦੀ ਉਹ ਰਹਿ ਜਾਂਦੀ ਆ, ਬਾਕੀ ਕਿਸੇ ਨਾ ਕਿਸੇ ਬਹਾਨੇ ਉੱਡ ਜਾਂਦਾ। ਕਾਨੂੰਨ ਵਾਪਸ ਕਰ ਲਾਵੇ ਕਹਿਣਾ ਸਭ ਦਾ ਵਾਰੋ ਵਾਰ, ਆਖਰ ਹੋਣੀ ਮੋਦੀ ਆਵੇ, ਪੰਜਾਬੀਆਂ ਦੀ ਜਿੱਤ ਤੇ ਤੇਰੀ ਹਾਰ, ਮਤਲਬ ਕਿ ਬੜੀ ਇਹ ਚੀਜ਼ ਦੀ ਤੁਕਬੰਦੀ ਬੜੀ ਕੀਤੀ ਆ ਤੁਸੀਂ, ਸਾਰੀ ਡਿਟੇਲ ਦੇ ਵਿੱਚ ਲਿਖਿਆ। ਪਹਿਲਾਂ ਵੀ ਲਿਖ ਲੈਂਦੇ ਸੀਗੇ ਇਹ ਚੀਜ਼ਾਂ, ਕਿ ਇੱਥੇ ਆ ਕੇ ਦਿਮਾਗ ਚੱਲਣ ਲੱਗ ਗਿਆ ਹੁਣ ਲਿਖਣ ਵਾਲੇ? ਪਹਿਲਾਂ ਇੱਦਾਂ ਸੀ ਜਿੱਦਾਂ ਘੋੜੀਆਂ ਸੁਹਾ ਗਿਆ, ਚੱਲ ਕੋਈ ਸਿੱਠਣੀ ਲਿਖ ਲਈ, ਕੋਈ ਇੱਦਾਂ ਲਿਖ ਲਿਆ, ਉਹ ਸੀ। ਹੁਣ ਜਿੱਦਾਂ ਮੋਦੀ ਦਾ ਚੱਲਿਆ ਆ, ਹੁਣ ਮੈਂ ਚੱਲ ਇਹਦੇ ਬਾਰੇ ਲਿਖਦੇ। ਫਿਰ ਪਹਿਲਾਂ ਥੋੜ੍ਹਾ ਜਿਹਾ ਜਾਗੋ ਦਾ ਲਿਖਿਆ ਸੀ ਇਹਦੇ ਬਾਰੇ, ਫਿਰ ਮੈਂ ਕਿਹਾ ਜਾਗੋ ਵੀ ਇੱਥੇ ਲੋਕਾਂ ਨੇ ਕਰ ਲਈ ਆ, ਹਾਂ ਚੱਲ ਉਹ ਕੰਮ ਰੱਦ ਕਰ। ਜਾਗੋ 'ਤੇ ਕੀ ਲਿਖਿਆ ਸੀ? ਜਾਗੋ ਤਾਂ ਵੀ ਇੱਦਾਂ ਮਾਤਾ ਜੀ ਨਾਲ ਗਾ ਵੀ ਲੈਂਦੇ ਨੇ, ਲਿਖ ਨਹੀਂ ਦਿੰਦੇ, ਗਾ ਵੀ ਲੈਂਦੇ, ਸ਼ਾਇਦ ਤੁਸੀਂ ਸੁਣਿਆ ਹੋਊਗਾ। ਮੇਰਾ ਬਹੁਤ ਆ ਜੀ, ਇੰਟਰਸਟ ਆ, ਇੰਟਰਸਟ ਆ। ਹਾਂਜੀ, ਪਹਿਲਾਂ ਵੀ ਗਾਉਂਦੇ ਰਹੇ? ਹਾਂਜੀ, ਮੈਂ ਪ੍ਰਭਾਤ ਫੇਰੀਆਂ ਦੇ ਸ਼ਬਦ ਜਿੰਨੇ ਮਰਜ਼ੀ ਮਤਲਬ।
हां धार्मिक भी अभ्याहा दे भी मतलब बहुत मेनू इंटरेस्ट कुड़ियां सुहाग कहते दे बहुत है बहुत इंटरेस्ट है। हां जी हुन एक कुड़ी दा फोन आया सी कहंदी भुआ जी ब्याह रख लिया 10 तारीख दा ਤੁਸੀਂ ਕਦੋਂ ਆਉਣਾ ਮੈਂ ਹਾਲੇ ਪਿੰਡ ਦੱਸ ਕੇ ਨਹੀਂ ਆਈ ਵੀ ਮੈਂ ਦਿੱਲੀ ਆਈ ਹਾਂ ਮੈਂ ਨਾ ਕਿਹਾ ਸੀ ਆਪਣੇ ਜੋ ਮੇਰੇ ਮਤਲਬ ਭਤੀਜੀ ਮੈਂ ਆਪਣੇ ਪੇਕੇ ਘਰ ਰਹਿੰਦੀ ਹਾਂ ਬਹੁਤ ਮਤਲਬ ਸਾਰੇ ਇੱਦਾਂ ਪਿਆਰ ਨਾਲ ਅਸੀਂ ਰਹਿੰਦੇ ਹਾਂ ਅਤੇ ਮੁੰਡਿਆਂ ਨੂੰ ਮੈਂ ਕਿਹਾ ਤੁਸੀਂ ਜਾਂਦੇ ਹਾਂ ਮੈਨੂੰ ਵੀ ਨਾਲ ਲੈ ਜਾਓ ਕਹਿੰਦੇ ਭੂਆ ਜੀ ਸਾਡੀਆਂ ਸੀਟਾਂ ਬੁੱਕ ਆ ਅਤੇ ਤੁਸੀਂ ਬੀਬੀਆਂ ਨਾਲ ਤਿਆਰ ਕਰ ਲਓ ਅਸੀਂ ਗੱਡੀ ਦੇ ਪੈਸੇ ਦੇ ਦੇਵਾਂਗੇ ਪਰ ਬੀਬੀਆਂ ਸਾਡੀਆਂ ਇੰਨੀਆਂ ਹਿੰਮਤ ਵਾਲੀਆਂ ਨਹੀਂ ਨਹੀਂ ਕੋਈ ਤਾਂ ਨਿਕਲਦੀ ਅਤੇ ਫਿਰ ਮੈਂ ਹੁਣ ਇਕੱਲੀ ਇੱਦਾਂ ਤਿਆਰ ਹੋ ਕੇ ਆ ਗਈਆਂ। ਹਾਂਜੀ ਤੁਸੀਂ ਇੱਥੇ ਪਹੁੰਚੇ ਹੋ ਤੇ ਮਗਰ ਹੁਣ ਵਿਆਹ ਤੇ ਜਾਣਾ ਕਿ ਇੱਥੇ ਹੀ ਜਿਹੜੀਆਂ ਘੋੜੀਆਂ ਜਿਹੜੇ ਸੁਹਾਗੀ ਹੁੰਦੇ ਹੋ ਇੱਥੇ ਹੀ ਜਾਣਾ ਆ ਜਾਣਾ ਆ। ਹਾਂਜੀ ਉਹ ਤਿਆਰ ਹੁੰਦਾ ਆਪੋ ਆਪਣਾ ਮੈਂ ਨਾ ਦੱਸਦਾ ਮੈਂ ਕਿਹਾ ਮੈਂ ਇੱਕ ਵੀਕ ਤਾਂ ਪਹਿਲਾਂ ਜ਼ਰੂਰੀ ਆ ਜਾਊਂਗੀ ਮੈਂ 5-4 ਦਿਨ ਤਾਂ ਅੱਜ ਹੋ ਗਏ ਚੌਥਾ ਦਿਨ ਹੈ ਮੇਰੇ ਖਿਆਲ ਆਈ ਨੂੰ ਅਤੇ ਆਈ ਵੀ ਮੈਂ ਘਰੋਂ ਇਕੱਲੀ ਹਾਂ। ਹਾਂਜੀ ਇਹ ਨਹੀਂ ਫਿਰ ਕਿਸੇ ਨੂੰ ਦੱਸਿਆ ਮੈਂ ਕਹੀ ਗਈ ਸਾਰਿਆਂ ਨੂੰ ਜਿਹੜੇ ਪਾਠੀ ਵੀ ਸੀ ਮੇਰੇ ਨਾਲ ਦੇ ਹਾਏ ਆਪਾਂ ਜਾਣਾ ਚਾਹੀਦਾ ਹਾਏ ਆਪਾਂ ਜਾਣਾ ਉਹ ਫਿਰ ਹੁਣ ਭੂਆ ਜੀ ਸਾਨੂੰ ਇੱਥੇ ਪਾਠ ਆ ਗਿਆ ਹੁਣ ਇੱਥੇ ਮੈਂ ਕਿਹਾ ਮੈਂ ਚੱਲ ਜਾਣਾ ਮੈਂ 1 ਦਸੰਬਰ ਤੋਂ ਰੈਡੀ ਹੁੰਦੀ ਇੱਥੇ ਨੂੰ ਆਉਣ ਨੂੰ 4 ਵਾਰੀ ਮੈਂ ਆਪਣਾ ਬੈਗ ਤਿਆਰ ਕੀਤਾ 4 ਵਾਰੀ ਕੱਪੜੇ ਵਿੱਚੋਂ ਕੱਢੇ। ਹੁਣ ਕਿੰਨੀ ਤਰੀਕ ਨੂੰ ਆਏ ਇੱਥੇ ਫਿਰ? ਹੁਣ ਮੈਂ 4 ਦਿਨ ਹੋ ਗਿਆ ਮੈਨੂੰ ਪਤਾ ਨਹੀਂ ਕਿੰਨੀ 4-5 ਦਿਨ ਹੋ ਗਏ ਇੱਥੇ ਆਇਆ ਨਾ ਮਤਲਬ ਹਿੱਸਾ ਬਣੇ ਹੋ ਜਿਵੇਂ ਤੁਸੀਂ ਗੱਲ ਕੀਤੀ ਨਾਲ ਪਾਠੀਆਂ ਦੀ ਕਿ ਨਾਲ ਇੱਦਾਂ ਦਾ ਮਤਲਬ ਕਿ ਸਮਾਗਮਾਂ ਤੇ ਜਾਂਦੇ ਹੋ ਜਾਂ ਇੱਦਾਂ ਕੰਮ ਕਰਦੇ ਹੋ? ਹਾਂਜੀ ਡਿਊਟੀਆਂ ਤੇ ਜਾਂਦੀ ਮੈਂ। ਹਾਂਜੀ ਅਖੰਡ ਪਾਠ ਸਾਹਿਬ ਤੇ ਜਿਹੜੀਆਂ ਡਿਊਟੀਆਂ ਲਾਉਂਦੇ? ਹਾਂ ਨਾ ਜੀ ਡੱਟ ਕੇ ਡਿਊਟੀਆਂ ਲਾਈ ਦੀਆਂ ਬਰਾਬਰ ਲਾਈ ਦੀਆਂ ਸਾਰੀਆਂ ਪਾਠੀਆਂ ਨਾ ਇੱਦਾਂ ਦੀ ਨਹੀਂ ਗੱਲ। ਪਹਿਲਾਂ ਸਾਡੇ ਸੰਤਾਂ ਦਾ ਭੋਗ ਪੁਰ ਸੀਗੀ ਜਗ੍ਹਾ ਅਤੇ ਉਹ ਬਹੁਤ ਮਤਲਬ ਮੰਨੇ ਸੀ ਸੰਤ ਬਾਬੇ ਰਣਜੀਤ ਸਿੰਘ ਅਤੇ ਉਹਨਾਂ ਨੇ ਵੀ ਸਾਡੇ ਨਾਲ ਬਹੁਤ ਇੱਦਾਂ ਸਾਥ ਦਿੱਤਾ ਉੱਥੇ ਉਹਨਾਂ ਦੇ ਵੀ ਬਹੁਤ ਅਸੀਂ ਜਾਂਦੇ ਆਉਂਦੇ ਰਹੇ ਹਾਂ ਤਾਂ ਉਹਨੇ ਕਹਿਣਾ ਵੀ ਬੀਬੀਆ ਜੀ ਤੁਸੀਂ ਇੱਥੇ ਲਾਓ ਡਿਊਟੀਆਂ ਜਿੰਨੀਆਂ ਮਰਜ਼ੀ ਲਾਓ ਫਿਰ ਉੱਥੇ ਚੱਲ ਕੀਰਤਨ ਵੀ ਕਰੀਦਾ ਸੀ ਸਾਦਾ ਜਿਹਾ ਹੀ ਬਹੁਤਾ ਨਹੀਂ ਇੱਕ ਤਾਂ ਮਤਲਬ ਐਨ ਰਾਗੀ ਢਾਡੀ ਹੁੰਦੀ ਇੱਦਾਂ ਨੇ ਸਾਦੇ ਜੀ ਆਪਣਾ ਅਤੇ ਚੱਲ ਫਿਰ ਉੱਥੇ ਖੰਡ ਪਾਠ ਜਾਗੋ 'ਤੇ ਕੀ ਲਿਖਿਆ ਫਿਰ ਤੁਸੀਂ ਉਹ ਵੀ ਸਾਨੂੰ ਸੁਣਾ ਦਿਓ ਨਾ ਹੁਣ ਮੇਲਾ ਜਿਹੜੇ ਸੁਣ ਰਹੇ ਨੇ ਉਹਨਾਂ ਦਾ ਧਿਆਨ ਇਸ ਚੀਜ਼ 'ਤੇ ਆ ਕਿ ਜਾਗੋ ਵਾਲੀ ਗੱਲ ਰਹਿ ਨਾ ਜਾਵੇ ਮਾਤਾ ਜੀ ਨੇ ਕਾਪੀ ਜਿਹੜੀ ਕਾਫੀ ਭਰੀ ਹੋਈ ਆ ਇਹਦੇ 'ਤੇ ਮਾਤਾ ਜੀ ਤੋਂ ਆਪਾਂ ਗੱਲਬਾਤ ਕਰਾਂਗੇ ਛੋਟੇ ਸਾਹਿਬਜ਼ਾਦਿਆਂ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਵੀ ਗੱਲਬਾਤ ਕਰਾਂਗੇ ਕਿਉਂਕਿ ਮਾਤਾ ਜੀ ਦੇ ਵਿੱਚ ਜਿਹੜੀ ਕਾਫੀ ਪਿਆਰ ਅਤੇ ਹਮਦਰਦੀ ਹੈਗੀ ਆ ਪਹਿਲਾਂ ਆਪਾਂ ਜੱਗ ਵਾਲੀ ਗੱਲ 'ਤੇ ਆਉਂਦੇ ਹਾਂ ਮਾਤਾ ਜੀ ਸੁਣਾਓ ਜੱਗ ਮੋਦੀਆ ਵੇ ਹੁਣ ਜਾਗੋ ਆਈਆ ਜੱਗ ਮੋਦੀਆ ਵੇ ਹੁਣ ਜਾਗੋ ਆਈਆ ਅਡਵਾਨੀ ਕੈਪਟਨ ਬਾਦਲ ਨੂੰ ਕੋਲ ਬਿਠਾਇਆ ਤੈਂ ਕਰੋਨਾ ਦਾ ਰੌਲਾ ਪਾਇਆ ਅੰਦਰ ਵੜ ਕੇ ਕਾਨੂੰਨ ਬਣਾਇਆ ਦੁਨੀਆ ਨੂੰ ਗੂੜੀ ਨੀਂਦੇ ਸੁਆਇਆ ਹੁਣ ਵੋਟਾਂ ਦਾ ਝਗੜਾ ਮੁਕਾਇਆ ਵੇ ਮੋਦੀਆ ਜਾਗੋ ਆਈਆ ਹੁਣ ਜੱਗ ਮੋਦੀਆ ਵੇ ਹੁਣ ਜਾਗੋ ਆਈਆ ਤੈ ਤਾਂ ਆਪੇ ਪੰਗਾ ਪਾਇਆ ਆਪਣਾ ਆਪਣਾ ਪਿਛੋਕੜ ਯਾਦ ਕਰਾਇਆ ਠੰਡ ਵਿੱਚ ਚਾਹ ਦਾ ਕੱਪ ਪਲਾਇਆ ਗਰਮ ਚਾਏ ਦਾ ਰੌਲਾ ਪਾਇਆ ਹੁਣ ਜੱਗ ਮੋਦੀਆ ਵੇ ਹੁਣ ਜਾਗੋ ਆਈਆ ਹੁਣ ਜੱਗ ਮੋਦੀਆ ਵੇ ਹੁਣ ਜਾਗੋ ਆਈਆ ਕਿਸਾਨਾਂ ਨੇ ਕੁਰਸੀ 'ਤੇ ਬਿਠਾਇਆ ਤੈਨੂੰ ਟੋਰਨ ਨਾ ਹੱਥ ਵਿੱਚ ਪੈਨ ਫੜਾਇਆ ਤੈਂ ਪੰਜਾਬੀਆਂ ਨੂੰ ਤੱਬਾ ਲਾਇਆ ਹੱਥੀਂ ਲਾ ਰੁੱਖ ਬੈਰ ਕਮਾਇਆ ਤੈਂ ਪੰਜਾਬ ਦਾ ਪੱਠਾ ਬਿਠਾਇਆ ਤੈਨੂੰ ਤਰਸ ਨਾ ਆਇਆ ਵੇ ਮੋਦੀਆ ਜਾਗੋ ਆਈਆ ਹੁਣ ਜੱਗ ਮੋਦੀਆ ਵੇ ਹੁਣ ਜਾਗੋ ਆਈਆ ਹੁਣ ਜੱਗ ਮੋਦੀਆ ਵੇ ਹੁਣ ਜਾਗੋ ਆਈਆ ਬਿਲਕੁਲ ਜਾਗੋ ਆਈ ਆ ਜਿਹੜੀ ਹੁਣ ਤੇ ਦਿੱਲੀ ਦੀਆਂ ਬਰੂਹਾਂ ਤੇ ਖੜੀ ਹੋਈ ਆ ਮਾਤਾ ਹਨਾ ਹੁਣ ਬਸ ਜਿੱਤ ਦੀ ਐਂਡ ਹੀ ਆ ਜੀ ਐਂਡ ਆ ਹਾਂ ਜਿੱਤ ਤੋਂ ਕੀ ਲੱਗਦਾ ਆਪਣੀ ਜਿੱਤ ਹੋਵੇਗੀ ਜਿੱਤ ਹੋਊਗੀ ਜਿੱਥੇ ਤੱਕ ਮੇਰਾ ਅੰਦਾਜ਼ਾ 26 ਜਨਵਰੀ ਤੱਕ ਤਾਂ ਲਾਸਟ ਆ ਮੇਰਾ ਮਨ ਕਹਿੰਦਾ ਜਿੱਤ ਹੋ ਬਾਕੀ ਅੱਗੇ ਵਾਹਿਗੁਰੂ ਦੇ ਹੱਥ ਵਸ ਆ 26 ਜਨਵਰੀ ਤੱਕ ਫੈਸਲਾ ਹੋ ਸਕਦਾ ਹਾਂਜੀ ਹੋ ਸਕਦਾ ਕੁਛ ਵੀ ਨਹੀਂ ਇੱਕ ਮਹੀਨਾ ਹੀ ਹੋਰ ਨਹੀਂ ਜੀ ਉੱਦਾਂ ਤਾਂ ਕੋਈ ਨਹੀਂ ਭਾਵੇਂ ਆਪਾਂ 2-6 ਸਾਲ ਲੱਗ ਜਾਣ ਜਿੰਨਾ ਚਿਰ ਇਹ ਕੰਮ ਚੱਲਦਾ ਅਸੀਂ ਵੀ ਨਾਲ ਹੀ ਡਟੇ ਰਹਿਣਾ ਇੱਥੇ ਮਰਾਂਗੇ ਜੇ ਮਰਾਂਗੇ ਵੀ ਤਾਂ ਇੱਕ ਦੋ ਨੂੰ ਮਾਰਾਂਗੇ ਵੀ ਮਾਰ ਕੇ ਹੀ ਮਰਾਂਗੇ ਇੱਦਾਂ ਤਾਂ ਨਹੀਂ ਮਰਨਾ 70 ਸਾਲ ਦੀ ਉਮਰ ਦੇ ਵਿੱਚ ਮਾਤਾ 'ਚ ਜਜ਼ਬਾ ਮਨ ਵਿੱਚ ਤਾਂ ਹੈਗਾ ਆ ਹੁਣ ਮੈਂ ਉੱਦਾਂ ਪਿੰਡ ਮੈਂ ਫਗਵਾੜੇ ਨਹੀਂ ਸੀ ਆ ਸਕਦੀ ਮੇਰੇ ਨਾਲ ਬੈਕ ਪ੍ਰੋਬਲਮ ਆ ਇੱਕ ਮੇਰੇ ਅੱਖਾਂ 'ਤੇ ਮੈਂ ਲੈਂਸ ਪਾਏ ਖਾਰਿਸ਼ ਬਹੁਤ ਆਉਂਦੀ ਆ ਘਰ ਮੈਂ ਇੱਧਰ ਸੀ ਜਦੋਂ ਬਿਮਾਰ ਹੁੰਦੀ ਹਾਂ ਹੁਣ ਤਾਈਆਂ ਤਾਂ ਮੈਨੂੰ ਪਿੰਡ ਦੇ ਇੱਥੇ ਲੈ ਕੇ ਨਹੀਂ ਆਉਂਦੇ
ਤੇ ਐਵੇਂ ਭੂਆ ਜੀ ਰਾਹ 'ਚ ਕੁਛ ਹੋ ਜੂਗਾ ਤਾਂ ਅਸੀਂ ਕੀ ਕਰਾਂਗੇ। ਤੇ ਮੈਂ ਤਾਂ ਆਖਦੀ, ਮੈਂ ਕਿਹਾ ਮੇਰੇ ਕਿਹੜੇ ਉੱਥੇ ਪੋਤੇ ਪੋਤੀਆਂ ਜਿਹੜਾ ਤੁਹਾਡੇ 'ਤੇ ਕੇਸ ਲੱਗੇ ਕਾਰਨ ਵੀ ਸਾਡੀ ਮਾਂ ਨੂੰ ਮਾਰ ਦਿੱਤਾ, ਵੀ ਜਿੱਥੇ ਹੋਣੀ ਆਉਣੀ ਆਉਣੀ ਆ, ਫਿਰ ਕੀ ਹੋਇਆ। ਯੂਕੇ ਦੇ ਵਿੱਚ ਹਾਂਜੀ ਉਹ ਹਰ ਸਾਲ ਆ ਜਾਂਦੇ, ਹਾਂਜੀ ਆ ਜਾਂਦੇ ਆ, ਹਰ ਸਾਲ ਆ ਜਾਂਦੇ ਆ, ਹਾਂਜੀ ਬੱਚੇ ਮਿਲ ਜਾਂਦੇ ਆ। ਇਹ ਕਾਲੇ ਕਾਨੂੰਨਾਂ ਬਾਰੇ ਕੁਛ ਲਿਖਿਆ ਹੈ ਜਾਂ ਇਹਨਾਂ ਨੇ ਇੰਨਾ ਧੱਕਾ ਕਿਉਂ ਕੀਤਾ ਜਿਹੜਾ ਪੰਜਾਬੀਆਂ ਨਾਲ ਕੀਤਾ, ਹਰਿਆਣੇ ਵਾਲੇ ਵੀ ਜਾਗ ਉੱਠੇ, ਸਾਰੇ ਜਾਗ ਉੱਠੇ? ਇਹਦੇ ਬਾਰੇ ਜੀ ਮੇਰਾ ਤਾਂ ਅੰਦਾਜ਼ਾ, ਮੈਂ ਸੁਣੀ ਸੁਣਾਈ ਗੱਲ ਕਰਦੀ ਹਾਂ, ਉੱਦਾਂ ਮੈਂ ਕਿਹੜਾ ਰੱਬ ਆ। ਜਿੱਦਾਂ ਹੁਣ ਅਡਵਾਨੀ ਆ ਵੱਡਾ ਨਹੀਂ, ਮੈਨੂੰ ਇਹਨਾਂ ਦਾ ਇੰਨੀ ਜਾਣਕਾਰੀ ਵੀ ਨਹੀਂ ਹੋਣੀ ਇਹਨਾਂ ਬਾਰੇ, ਅਤੇ ਇਹਨਾਂ ਨੇ ਸਭ ਕੁਝ ਰੇਲਾਂ ਬਕਾਤੀਆਂ, ਸਾਰਾ ਕੁਝ ਬਕਾਤਾ ਇੰਡੀਆ ਦਾ, ਕੀ ਕੁਛ ਇਹਨੇ ਇੰਡੀਆ ਦੇ ਵਿੱਚ ਕੀਤਾ, ਇਹ ਕਾਹਦੇ ਲਈ ਕੀਤਾ। ਹੁਣ ਸਾਨੂੰ ਮਤਲਬ ਇਹ ਜਿਹੜੀ ਸਾਡੀ ਜ਼ਮੀਨ ਵੀ ਲੈ ਕੇ ਸਾਰਾ ਕੁਝ ਮਤਲਬ ਅੰਡਰ ਕਰਨਾ ਚਾਹੁੰਦੇ ਸਾਨੂੰ ਆਪਣੀ, ਜੋ ਰਾਜ ਇਹਨਾਂ ਦਾ ਚੱਲੂਗਾ ਸਾਡਾ ਨਹੀਂ ਚੱਲੂਗਾ, ਫਸਲ ਸਾਡੀ ਆ। ਹੁਣ ਇਹਨੀ ਵਿੱਚ ਕੀ ਹੁੰਦੇ ਜਿੱਥੇ ਆਪਾਂ ਫਸਲ ਸਿੱਟੀ ਦੀ ਆ ਮੰਡੀਆਂ, ਬਈ ਉਹ ਵੀ ਆੜਤੀਏ, ਉਹ ਵੀ ਬੰਦ ਕਰ ਦਿੱਤਾ ਸਾਰਾ ਕੁਛ, ਮਤਲਬ ਸਾਰਾ ਆਪਾਂ ਇਹਨਾਂ ਦੇ ਅੰਡਰ ਹੋ ਗਏ, ਇਹਨਾਂ ਨੂੰ ਚੀਜ਼ ਦੇਵਾਂਗੇ। ਹੁਣ ਸਾਡੇ ਚੀਜ਼ ਜੇ ਜ਼ਿਆਦੀ ਆ, ਇਹਨੇ ਆਪਣੀ ਮਰਜ਼ੀ ਨਾਲ ਉਹਦਾ ਰੇਟ ਲਾਉਣਾ, ਅਤੇ ਉਹਨੇ ਦੀ ਲੈ ਕੇ ਰੱਖ ਲਏ। ਹੁਣ ਅਸੀਂ ਇੰਨੀ ਚੀਜ਼ ਸੰਭਾਲ ਨਹੀਂ ਰੱਖ ਸਕਦੇ, ਸਾਡੇ ਕੋਲ ਕਿਹੜੇ ਏਡੇ ਏਡੇ ਅਮੀਰ ਹਾਂ, ਅਸੀਂ ਰਿਚ ਫੈਮਿਲੀ ਜਿਹੜੇ ਕੋਲਡ ਸਟੋਰ ਖੋਲ੍ਹਿਆ ਵਾ, ਅਸੀਂ ਘਰਾਂ 'ਚ ਕਿੰਨੀਆਂ ਪੰਜ ਸੱਤ ਡਰਾਮੀਆਂ, ਡਰਾਮਾਂ 'ਚ ਕਿੰਨੀਆਂ ਕਣਕਾਂ ਪੈ ਜਾਂਦੀਆਂ, ਸੱਤ ਬੋਰੀਆਂ ਦਾ ਨੌਵਾਂ ਬੋਰੀ ਕਿੱਥੇ ਰੱਖ ਸਕਦੇ ਇੰਨਾ ਸਮਾਨ। ਇਹ ਨਹੀਂ ਆਪਣੀ ਮਰਜ਼ੀ ਨਾਲ ਫਿਰ ਸਾਡੇ ਕੋਲੋਂ ਖਰੀਦਣਾ, ਅਤੇ ਆਪਣੀ ਮਰਜ਼ੀ ਨਾਲ ਉਹੀ ਚੀਜ਼ ਫਿਰ ਸਾਨੂੰ ਜਿਹੜੀ ਆ ਸਾਡੇ 10 ਰੁਪਏ ਦੀ ਲੈਣੀ ਆ, ਸਾਨੂੰ 7 ਕੋਲ ਲੈਣੀ ਆ, ਅਤੇ ਇਹਨੀ 1000 ਰੁਪਏ ਦੀ ਸਾਈਜ਼ ਮਗਰੋਂ ਸਾਨੂੰ ਦੇਣੀ ਆ, ਅਸੀਂ ਆਪਾਂ ਹੀ ਨਾ ਦਿੰਦ ਰਹੇ ਹਾਂ। ਅਸੀਂ ਖਰੀਦਾਂਗੇ, ਸ਼ਹਿਰੀਏ ਖਰੀਦੂਗੇ, ਸਾਰਿਆਂ ਨੇ ਖਰੀਦ ਕੇ ਖਾਣੀ ਆ। ਜਦੋਂ ਆਜ਼ਾਦੀ ਦੀ ਗੱਲ ਆਉਂਦੀ ਆ ਉਦੋਂ ਪੰਜਾਬੀ ਅੱਗੇ ਹੋਣ, ਉਦੋਂ ਦੇਸ਼ ਦੇ ਲੋਕ ਅੱਗੇ ਹੋਣ, ਅਤੇ ਫਿਰ ਸਾਨੂੰ ਮਤਲਬ ਜਿਵੇਂ 47 ਦੀ ਗੱਲ ਕਰ ਲੈਂਦੇ ਵੰਡ ਵੇਲੇ, ਉਦੋਂ ਜਿਹੜੀਆਂ ਕੁਰਬਾਨੀਆਂ ਕੀਤੀਆਂ ਜਾਂ ਸ਼ਹੀਦੀਆਂ ਹੋਈਆਂ, ਜੇ ਬਾਰਡਰਾਂ 'ਤੇ ਖੜਨਾ ਅਤੇ ਤਾਂ ਸਾਡੇ ਧੀਆਂ ਪੁੱਤ, ਜੋ ਦੇਸ਼ ਫੜਾਉਣਾ, ਦੇਸ਼ ਫੜਾਉਣਾ ਦੋਨਾਂ ਨੂੰ ਫੜਾਈ ਬੈਠੀ, ਕੀ ਕਾਰਨ ਕੀ ਹੈ? ਆਪ ਉਹ ਰਾਜ ਕਰਦੇ ਆ, ਅਤੇ ਮਾਰਨੇ ਦੇ ਵੇਲੇ ਜਾਨ ਕੁਰਬਾਨ ਕਰਨ ਵੇਲੇ ਜਨਤਾ ਹੈਗੀ ਆ, ਫਿਰ ਜਾਂ ਤਾਂ ਆਪ ਵੀ ਮੋਹਰੇ ਹੋਇਆ ਕਰਨ। ਹੁਣ ਆਪਾਂ ਹੀ ਆ, ਹਮਾਂ ਤੁਮਾਂ ਆ, ਗਰੀਬ ਜਨਤਾ ਆ, ਚਾਹੇ ਜੋ ਵੀ ਹੈ, ਅਸੀਂ ਸਾਰੇ ਇਕੱਠੇ ਹੋਏ ਹਾਂ। ਹੁਣ ਮੋਦੀ ਤਾਂ ਆ ਜਿਹੜੇ ਡਾਨੀ ਬਡਾਨੀ ਆ, ਉਹ ਵੀ ਕਿਤੇ ਇੱਥੇ 2 ਕੁ ਮਹੀਨੇ ਰਹਿ ਕੇ ਦੇਖ ਲੈਣ, ਅੱਜ ਦਾ ਸੜਕਾਂ 'ਤੇ ਜਿੱਦਾਂ ਆਪਾਂ ਇਹਨਾਂ ਨੂੰ ਇੱਥੇ ਹੀ ਹੁਣ ਗੱਲਬਾਤ ਕਰੀ ਦੀ, ਅਤੇ ਕਹਿੰਦੇ ਆ ਕਿ ਇੱਥੇ ਨੀਂਦ ਜਿਹੜੀ ਚੰਗੀ ਆਉਂਦੀ ਆ ਅਤੇ ਉਹਨਾਂ ਨੂੰ ਮਹਿਲਾਂ 'ਚ ਵੀ ਨਹੀਂ ਆਉਂਦੀ। ਨਹੀਂ ਜੀ, ਇਹ ਨੀਂਦ ਉਹਨਾਂ ਦੀ ਨੀਂਦ ਵੀ ਹਰਾਮ ਹੋ ਜੂਗਾ। ਆਪਾਂ ਕਹਿੰਦੇ ਉਹ ਅਮੀਰ ਆ, ਅਮੀਰੀ ਵਿੱਚ ਬਹੁਤਾ ਸੁੱਖ ਨਹੀਂ ਹੁੰਦਾ, ਇਹ ਤਾਂ ਪਰਮਾਤਮਾ ਸਾਨੂੰ ਸਮਰੱਥ ਵਗਜੇ। ਇੱਦਾਂ ਆ ਵੀ ਕਿਸੇ ਦਾ ਦੇਣਾ ਨਾ ਹੋਵੇ, ਤਾਂ ਬਾਕੀ ਆਪਣੀ ਆਈ ਚਲਾਈ ਰਹੇ ਤਾਂ ਬੰਦਾ ਚੰਗਾ ਰਹਿੰਦਾ, ਜ਼ਿਆਦਾ ਮੀਰੀ ਵੀ ਬੰਦੇ ਨੂੰ ਮਾਰ ਲੈਂਦੀ ਆ। ਇੱਕ ਤਾਂ ਉਹਨਾਂ ਨੂੰ ਜ਼ਿਆਦਾ ਰੋਗ ਲੱਗੇ ਹੁੰਦੇ ਆ, ਕਿਉਂ ਕਾਸੇ ਨਾ ਕਾਸੇ ਦਾ ਪ੍ਰੈਸ਼ਰ ਪਿਆ ਹੀ ਰਹਿੰਦਾ। ਦੂਜੀ ਗੱਲ, ਉਹਨਾਂ ਨੂੰ ਆਪਣੀ ਜਾਨ ਦਾ ਖਤਰਾ ਰਹਿੰਦਾ, ਇੱਧਰੋਂ ਵੀ ਗੋਲੀ ਵੱਜੀ, ਇੱਧਰੋਂ ਵੀ ਗੋਲੀ ਵੱਜੀ। ਆਪਾਂ ਤਾਂ ਉਹਨਾਂ 'ਚ ਆ ਕੇ ਨੰਗਾ ਬੱਚਾ ਚੋਰਾਂ ਵਿੱਚ ਖੇਲੇ, ਹਾਂ ਆਪਾਂ ਨੂੰ ਕੋਈ ਇੱਦਾਂ ਦਾ ਫਿਕਰ ਫੱਕ ਨਹੀਂ ਹੈ, ਫਿਕਰ ਨਹੀਂ ਹੈ। ਆਪਣਾ ਜੇ ਡਾਕਾ ਵੱਜਿਆ ਤਾਂ ਸਿਰਫ ਕਾਲੇ ਕਾਨੂੰਨਾਂ 'ਤੇ ਉਹ ਖੇਤਾਂ 'ਤੇ, ਹਾਂਜੀ, ਅਤੇ ਆਪਾਂ ਨੂੰ ਕੋਈ ਇੱਦਾਂ ਦਾ ਨਹੀਂ ਹੈਗਾ, ਹਾਂ। ਅਤੇ ਇੱਦਾਂ ਹੁਣ ਦੇਖੋ ਇਹਨਾਂ ਇਕੱਠਾ ਕਰੀ ਜਾਂਦੇ ਆ, ਅਡਵਾਨੀ ਬਡਾਨੀ ਨੇ ਵੀ ਆ ਏਅਰਪੋਰਟ ਖਰੀਦ ਲਿਆ, ਕਿੱਥੇ ਲਿਜਾਣਾ ਇੰਨਾ ਖਰੀਦ ਕੇ। ਹੁਣ ਅੱਜ ਮੈਂ ਇੱਥੇ ਆਪਾਂ ਬੈਠੇ ਹਾਂ, ਮਿੰਟ 2 ਮਿੰਟ 'ਚ ਪਤਾ ਨਹੀਂ ਸਾਨੂੰ ਕੀ ਹੋ ਜਾਣਾ, ਕੌਣ ਹੋਣਾ ਵਿੱਚ ਕੌਣ ਨਹੀਂ ਹੋਣਾ। ਆਪਾਂ ਪਰਮਾਤਮਾ ਦੇ ਘਰੋਂ ਨਹੀਂ ਆਇਓ, ਉਹ ਕੋਈ ਟਾਈਮ ਅਸੀਂ ਲਿਖਾ ਕੇ ਨਹੀਂ, ਸਾਨੂੰ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਟਾਈਮ ਆਉਣਾ। ਮੈਂ ਦੁਨੀਆਂ ਦਾ ਇੰਨਾ ਧਨ ਇਕੱਠਾ ਕਰਕੇ ਕਿੱਥੇ ਲਿਜਾਣਾ, ਮੈਨੂੰ ਆਪਣਾ ਨਹੀਂ ਸੁੱਖ, ਤਾਂ ਮੇਰੇ ਬੱਚਿਆਂ ਨੂੰ ਕੀ ਪਤਾ, ਸਾਨੂੰ ਕੀ ਪਤਾ ਬੱਚੇ ਕਿੱਦਾਂ ਦੇ ਨਿਕਲਣੇ, ਚੰਗੇ ਨਿਕਲਣੇ, ਮਾੜੇ ਨਿਕਲਣੇ ਆ, ਖਰਿਆ ਉਹਨੇ ਜੀਣਾ ਆ ਕਿ ਮਰਨਾ ਆ, ਕਾਹਦੇ ਲਈ ਅਸੀਂ ਇੰਨਾ ਲਾਲਚ ਕਰਨੇ ਆ, ਪਤਾ ਨਹੀਂ ਦਿਮਾਗ ਆਪੋ ਆਪਣਾ। ਬਾਕੀ ਅਸੀਂ ਮਾੜਾ ਨਹੀਂ ਕਿਸੇ ਨੂੰ ਕਹਿੰਦੇ, ਅਸੀਂ ਇਹ ਕਹਿੰਦੇ ਵਾਹਿਗੁਰੂ ਉਹਨਾਂ ਨੂੰ ਸਮਰੱਥ ਬਖਸ਼ੇ, ਅਤੇ ਉਹ ਵੀ ਹੈਪੀ ਹੋਣ ਤਾਂ ਆਪਾਂ ਵੀ ਹੈਪੀ। ਕੀ ਨੋਟ ਕੀਤਾ ਮਾਤਾ ਜੀ ਇੱਥੇ ਆਏ ਹੋ? ਤੁਸੀਂ ਕਹਿੰਦੇ ਕਿ ਉਹ ਪਹਿਲਾਂ ਆਉਣਾ ਸੀਗਾ, ਤਿਆਰੀਆਂ ਕਰਦੇ ਸੀ ਨਾਲ ਦੇ ਸਿੰਘਾਂ ਕਰਕੇ ਲੇਟ ਹੁੰਦੇ ਗਏ, ਹੁਣ ਤੁਸੀਂ 4 ਦਿਨ ਹੋ ਗਏ ਆ ਗਏ, ਇੱਥੇ ਰਹਿ ਰਹੇ ਹੋ, ਕਿਸਾਨਾਂ ਦੇ ਵਿੱਚ ਹੀ ਰਹਿ ਰਹੇ ਹੋ? ਹਾਂਜੀ, ਮੈਨੂੰ ਇੰਨਾ ਪਿਆਰ ਮਿਲਿਆ, ਇੰਨਾ ਪਿਆਰ ਮਿਲਿਆ ਨਾ, ਮੈਨੂੰ ਮਤਲਬ ਮੇਰਾ ਪਿੰਡ ਹੀ ਲੱਗਦਾ ਜਿੱਦਾਂ ਮੈਂ ਆਪਣੇ ਉੱਥੇ ਪਿੰਡ ਹੀ ਹੁੰਦੀ ਹਾਂ। ਨਹੀਂ ਮੈਨੂੰ ਨਹੀਂ ਦਿੱਲੀ ਲੱਗਦੀ, ਮੈਨੂੰ ਕੋਈ ਫਰਕ ਨਹੀਂ, ਹਾਂ ਮੈਂ ਇੰਗਲੈਂਡ ਵਿੱਚ ਵੀ ਗਈ ਹਾਂ, ਮੈਨੂੰ ਉੱਥੇ ਆਪਣਾ ਇੱਦਾਂ ਹੀ ਘਰ ਲੱਗਿਆ ਜਿੱਦਾਂ ਇੱਦਾਂ, ਕੋਈ ਫਰਕ ਨਹੀਂ ਹੈਗਾ, ਸਭ ਕੁਛ ਆਪਣਾ ਆਪਣਾ ਮਹਿਸੂਸ ਹੋਇਆ। ਹਾਂਜੀ ਸਭ ਕੁਛ ਆਪਣਾ, ਸਭ ਤੋਂ ਵੱਡਾ ਜੀ ਪਿਆਰ ਹੁੰਦਾ, ਜਿਹੜਾ ਆਪਾਂ ਇੱਕ ਦੂਜੇ ਰਿਸਪੈਕਟ ਦਿੰਦੇ ਹਾਂ ਲੈਂਦੇ ਹਾਂ, ਕਿੱਡੀ ਵੱਡੀ ਗੱਲ ਆ, ਇਹ ਚੀਜ਼ ਆਮ ਨਹੀਂ ਮਿਲਦੀ ਹੈਗੀ। ਹਾਂਜੀ ਪਿਆਰ ਬਹੁਤ ਵੱਡੀ ਚੀਜ਼ ਆ। ਹਾਂਜੀ ਕੀ ਲੱਗਦਾ ਹੁਣ ਜਿਹੜੇ ਕਿਸਾਨ ਸੜਕਾਂ 'ਤੇ ਬੈਠੇ ਆ, ਜੇ ਗੱਲ ਕਰ ਲੈਂਦੇ ਹਾਂ ਪੋਹ ਦਾ ਮਹੀਨਾ, ਠੰਡੇ ਬੁਰਜ ਦੀ ਗੱਲ ਕਰ ਲੈਂਦੇ, ਜਿਹੜਾ ਪਹਿਲਾਂ ਹੀ ਠੰਡਾ ਸੀਗਾ, ਅਤੇ ਉੱਥੇ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਉੱਥੇ ਹੋਣੀ, ਉਹ ਦਿਨ ਦਿਹਾੜੇ ਚੱਲਦੇ ਹੁਣ,
तो माता जी उन्होंने दिनों के आके आप फिर इन्हों तो हक मंगल लिए खड़े हैं तो वह ठंडिया हवावें इतने चल दी हैं तो उन्होंने वर्गिया ही मतावं जिमें ताडे वर्गिया मतावं इतने डटिया हुई हैं। हाँ जी वो तो जी देखो उन्होंने किन्नी मतलब माता गुजर कौर कि अपने पोतियां नूं लैके ठंडे बुरज दे विच बैठी सी। असी भी इस वेले चलो मेरे मन च ज़्यादा सी मैं कि जी ना शहीदियां दे दिनां विच बच्चियां दीआं शहीदियां दे विच मैं पर मैं करा पी इत्थे कट्टां मैनूं भी पता होना चाहिए ठंड किदां दी आ वह बच्चे किदां सहिंदे सी असी सियाणे 9-7 साल की उम्र की हुंदी आ वह बच्चे किदां रहे माँ किदां रही होगी अपने बच्चे नूं आपां वड्डे होए नूं सत्त इत्थे चल हुंदे ते ओन किदा कोल ही आप तैयार करके तोड़ दिते कि निकल गईयां सजाउणियां पता सी नाले उन्हां नूं पता सी भई भई नहीं किन्ना मतलब ये समा भयानक आ। हांजी इहदे विच देखिया कुछ तुसीं इहदे जदों फिर छोटे साहिबजादे दी शहीदी होण लगी सी ते फिर वो अपने दादी माँ नूं जो कह के गए सी उन्हां दे बोल लिखे मैं हाँ हुण ना उड़ीकी जी दादी जी अस मुड़ के नहीं आना हुण ना उड़ीकी जी दादी जी अस मुड़ के नहीं आना हुण भुल जावी दादी जी पोतियां नूं लाड लडाउणा हुण भुल जाई दादी जी पोतियां नूं लाड लडाउणा चले मौत ब्याउण लई दादी जी हुण तू शगन मना दे चले मौत ब्यावन लई दादी जी हुण तू शगन मना दे सिर उत्ते कफन बन दे जी दादी जी सिर ते कलगी ला दे सिर ते कफन बन दियो जी दादी जी सिर ते कलगी ला दे वैरियां ने दादी जी वैरियां ने दादी जी हुण अंदरां दा सेरा लाउणा वैरियां ने दादी जी हुण अंदरां दा सेरा लाउणा सानू ना उड़ीकी जी दादी जी अस मुड़ के नहीं आउणा हुण ना उड़ीकी जी दादी जी अस मुड़ के नहीं आउणा मैं तां 9 साल दा हाँ दादी जी मेरा वीर न्याणा मैं तां 9 साल दा हाँ दादी जी मेरा वीर न्याणा मौत वड्डी है इस तों इसने पहला मैं तों जाना मौत वड्डी है इस तों इसने मैं तों पहला जाना मौत नूं दादी जी मौत नूं असां मौत नूं दादी जी असां हुण केरा है पौणा मौत नूं दादी जी अस मौत ने दादी जी हुण सानू घेरा पाउणा मौत ने दादी जी हुण सानू घेरा पाउणा हुण ना उड़ीकी जी दादी जी अस मुड़ के नहीं आउणा हुण ना उड़ीकी जी दादी जी अस मुड़ के नहीं आउणा कौन खवाऊ चूरियां जी दादी जी सानू तेरे बाजों कौन खवाऊ चूरियां जी दादी जी सानू तेरे बाजों कौन देऊ लोरियां जी दादी जी सानू तेरे बाजों कौन देऊ लोरियां जी दादी जी सानू तेरे बाजों तुसी छेती आ जाना तुसी छेती आ जाना दादी जी देर जरा ना लवना तुसीं छेती आ जाना दादी जी देर जरा ना लाउणा सानू ना उड़ीकी जी दादी जी अस मुड़ के नहीं आउणा हुण ना उड़ीकी जी दादी जी अस मुड़ के नहीं आउणा हुण भुल जाई दादी जी पोतियां नूं लाड लडाउणा हुण भुल जाई दादी जी पोतियां नूं लाड लडाउणा हुण ना उड़ीकी जी दादी जी अस मुड़ के नहीं आउणा वाहेगुरु जी का खालसा गुरु जी की फतेह जी की फतेह माता जी होर भी लिखिया है ना लिखिया तो जी मैं बहुत खुश हां इन्हें साहिबजादियां ते माता गुजर कौर हां जी लिखिया जी तुसी कहना चीजें बहुत लाइया माता भंडार नाल ही रखे माता जी ये जी मेरी वखरा ही है बैग ये तो मैं आने लगी काली बच्चे फटाफट बनाया
ਮੈਂ ਕਿਹਾ ਹਾਏ ਤਾਂ ਮੇਰੀਆਂ ਬੱਕਰੀਆਂ ਚਾਹੀਦੀਆਂ ਆ ਬੱਕਾ। ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਹੁਣਾਂ ਨਾਲ ਜੋ ਬੀਤਦਾ ਸੀ ਫਿਰ ਉਹਦੇ ਬਾਰੇ ਆ ਥੋੜ੍ਹਾ। ਮਾਛੀਵਾੜਾ ਜੰਗਲ ਵੀ ਰੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ, ਮਾਛੀਵਾੜਾ ਜੰਗਲ ਵੀ ਰੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ। ਨਾਲ ਗੁਰਾਂ ਦੇ ਪਿਤਾ ਵੀ ਹੈ ਨਹੀਂ, ਨਾਲ ਗੁਰਾਂ ਦੇ ਪਿਤਾ ਵੀ ਹੈ ਨਹੀਂ, ਨਾਲ ਗੁਰਾਂ ਦੇ ਮਾਤਾ ਵੀ ਹੈ ਨਹੀਂ, ਨਾਲ ਗੁਰਾਂ ਦੇ ਮਾਤਾ ਵੀ ਹੈ ਨਹੀਂ। ਦਿਲੀਓਂ ਸੀਸ ਲਿਆਉਂਦਾ ਹੋਣਾ ਏ ਗੁਰਾਂ ਦਾ ਹਾਲ ਗੁਰਾਂ ਦਾ, ਮਾਛੀਵਾੜਾ ਜੰਗਲ ਵੀ ਰੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ, ਮਾਛੀਵਾੜਾ ਜੰਗਲ ਵੀ ਰੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ। ਨਾਲ ਗੁਰਾਂ ਦੇ ਪੰਜ ਪਿਆਰੇ ਹੈ ਨਹੀਂ, ਨਾਲ ਗੁਰਾਂ ਦੇ ਪੰਜ ਪਿਆਰੇ ਹੈ ਨਹੀਂ, ਨਾਲ ਗੁਰਾਂ ਦੇ ਚਾਰ ਸਾਹਿਬਜ਼ਾਦੇ ਹੈ ਨਹੀਂ, ਨਾਲ ਗੁਰਾਂ ਦੇ ਚਾਰ ਸਾਹਿਬਜ਼ਾਦੇ ਹੈ ਨਹੀਂ। ਬਾਜ ਪਿਆ ਕਰਲਾਉਂਦਾ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ, ਬਾਜ ਵੀ ਕਰਲਾਉਂਦਾ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ, ਮਾਛੀਵਾੜਾ ਜੰਗਲ ਵੀ ਰੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ, ਮਾਛੀਵਾੜਾ ਜੰਗਲ ਵੀ ਰੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ। ਹੇਠ ਗੁਰਾਂ ਦੇ ਕੋੜਾ ਵੀ ਹੈ ਨਹੀਂ, ਹੇਠ ਗੁਰਾਂ ਦੇ ਕੋੜਾ ਵੀ ਹੈ ਨਹੀਂ, ਚਰਨ ਗੁਰਾਂ ਦੇ ਜੋੜਾ ਵੀ ਹੈ ਨਹੀਂ, ਚਰਨ ਗੁਰਾਂ ਦੇ ਜੋੜਾ ਵੀ ਹੈ ਨਹੀਂ। ਜਾਮਾ ਲੀਰੋ ਲੀਰ ਹੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ, ਮਾਛੀਵਾੜਾ ਜੰਗਲ ਵੀ ਰੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ, ਮਾਛੀਵਾੜਾ ਜੰਗਲ ਵੀ ਰੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜਾ ਜੰਗਲ ਵੀ ਰੋਇਆ ਹੋਣਾ ਏ ਦੇਖ ਕੇ ਹਾਲ ਗੁਰਾਂ ਦਾ, ਮਾਤਾ ਜੀ ਨੇ ਲਿਖਿਆ, ਮਾਤਾ ਜੀ ਸੰਘਰਸ਼ ਦਾ ਹਿੱਸਾ ਬਣੇ। ਦੱਸ ਦਿੰਦੇ ਇੱਕ ਵਾਰ ਫਿਰ ਤੋਂ, ਫਗਵਾੜੇ ਦੇ ਨਾਲ ਸੰਬੰਧਿਤ ਪਿੰਡ ਤੋਂ ਆਏ ਨੇ, ਯੂਕੇ ਦੀ ਧਰਤੀ 'ਤੇ ਵੀ ਰਹਿ ਕੇ ਆਏ ਨੇ, ਪੰਜਾਬ ਦੇ ਵਿੱਚ ਸਕੂਲ ਵੀ ਚਲਾਇਆ ਅਤੇ ਇੱਥੇ ਹੁਣ ਕਿਸਾਨਾਂ ਦਾ ਜਿਹੜਾ ਦਰਦ ਦੇਖਿਆ ਨਹੀਂ ਗਿਆ ਅਤੇ ਇੱਥੇ ਕਿਸਾਨਾਂ ਦਾ ਦਰਦ ਨਾ ਸਹਿਣ ਕਰਦੇ ਹੋਏ ਮਾਤਾ ਜੀ ਇੱਥੇ ਆਪਦੇ ਕੰਮ ਕਾਜ ਛੱਡ ਕੇ ਆਪਦੇ ਪਰਿਵਾਰ ਦੇ ਵਿੱਚੋਂ ਇੱਥੇ ਆਏ ਨੇ। 70 ਸਾਲ ਤੋਂ ਕਰੀਬ ਉਮਰ ਆ ਮਾਤਾ ਜੀ ਦੀ, ਬੁਢੇਪੇ ਦੇ ਵਿੱਚ ਵੀ ਇਸ ਸੰਘਰਸ਼ ਦਾ ਹਿੱਸਾ ਬਣਨਾ। ਠੰਡੀਆਂ ਹਵਾਵਾਂ, ਮਾਤਾ ਗੁਜ਼ਰ ਕੌਰ ਠੰਡੇ ਬੁਰਜ ਦੀ ਗੱਲ ਕੀਤੀ ਹੈ, ਛੋਟੇ ਸਾਹਿਬਜ਼ਾਦਿਆਂ ਨੇ ਮਾਛੀਵਾੜੇ ਦੇ ਜੰਗਲਾਂ ਦੀ ਗੱਲ ਕੀਤੀ, ਆਹ ਇਸ ਦਿਨ ਉਹ ਤੋਂ ਸਨ ਜਦੋਂ ਇਹ ਸਭ ਕੁਝ ਹੋਇਆ ਅਤੇ ਅੱਜ ਵੀ ਇੱਦਾਂ ਉਹਨਾਂ ਦੇ ਬੱਚੇ ਧੀਆਂ ਪੁੱਤ, ਅੱਜ ਅਸੀਂ ਉਹਨਾਂ ਦੇ ਗੁਰੂ ਗੋਬਿੰਦ ਸਿੰਘ ਜੀ ਦੇ, ਮਾਤਾ ਗੁਜ਼ਰ ਕੌਰ ਜੀ ਦੇ ਧੀਆਂ ਪੁੱਤਰ ਵੀ ਅੱਜ ਆਪਦਾ ਹਿੱਸਾ ਆਪਦਾ ਹੱਕ ਮੰਨਦੇ ਹੋਏ ਇਹਨਾਂ ਸੜਕਾਂ ਦੇ ਉੱਤੇ ਬੈਠੇ ਨੇ। ਇਹ ਜੰਗਲਾਂ ਤੋਂ ਘੱਟ ਸੜਕਾਂ ਵੀ ਹੈ ਨਹੀਂ, ਅੱਜ ਉਸੇ ਪੂਰਨਿਆਂ 'ਤੇ ਤੁਰੇ ਹੋਏ ਨੇ ਧੀਆਂ ਪੁੱਤ, ਅੱਜ ਆਪਦੇ ਹੱਕ ਮੰਗ ਰਹੇ ਨੇ। ਜ਼ਾਲਮ ਸਰਕਾਰ ਅਗਲੇ ਪਾਸੇ ਝੁੱਕ ਨਹੀਂ ਰਹੇਗੀ, ਕਿਤੇ ਨਾ ਕਿਤੇ ਆ ਕੇ ਸਾਡੇ ਗੁਰੂ ਧਾਮ ਦੇ ਨਤਮਸਤਕ ਹੁੰਦੀ ਆ, ਅਸੀਂ ਸਲਾਮ ਸਤਿਕਾਰ ਵੀ ਕਰਦੇ ਉਹਨਾਂ ਨੂੰ ਜੇ ਆਏ ਆ ਤਾਂ, ਪਰ ਜੇ ਆਏ ਆ ਤਾਂ ਜਿਹੜਾ ਉੱਥੇ ਵਾਕ ਆ ਰਿਹਾ ਸੀ, ਜੋ ਕਥਾ ਚੱਲ ਰਹੀ ਸੀ, ਕਿਤੇ ਉਹ ਗੌਰ ਨਾਲ ਸੁਣ ਲੈਂਦੇ ਤਾਂ ਸ਼ਾਇਦ ਅੱਜ ਹੱਲ ਹੋ ਜਾਣਾ। ਇਸੇ ਚੀਜ਼ ਦੀ ਉੱਥੇ ਗੱਲ ਚੱਲ ਰਹੀ ਸੀ ਕਿ ਸੱਤਾ ਦਾ ਜਿਹੜਾ ਹੰਕਾਰ ਹੁੰਦਾ ਬਹੁਤਾ ਚਿਰ ਨਹੀਂ ਹੁੰਦਾ ਗਾ, ਤੁਸੀਂ ਉਹ ਕਲਿੱਪ ਸੁਣੀ ਵੀ ਹੋਣੀ ਆ, ਤੁਹਾਡੇ ਤੱਕ ਪਹੁੰਚੀ ਵੀ ਹੋਣੀ ਆ। ਇਸੇ ਕਰਕੇ ਅੱਜ ਹੁਣ ਲੋਕ ਇੱਥੇ ਬੈਠੇ ਹੋਏ ਨੇ, ਜਿਹੜੇ ਅਸੀਂ ਸਥਾਨ 'ਤੇ ਬੈਠੇ ਹਾਂ, ਬਾਬਾ ਬਘੇਲ ਸਿੰਘ ਜਿਹੜੇ ਹੋਏ ਨੇ, ਜਿਨ੍ਹਾਂ ਨੇ ਲਾਲ ਕਿਲੇ 'ਤੇ ਝੰਡਾ ਚਲਾਇਆ ਸੀ, ਦਿੱਲੀ ਫਤਿਹ ਕੀਤੀ ਸੀ, ਉਸ ਉਹਨਾਂ ਦੇ ਪਿੰਡ ਵਾਲਿਆਂ ਦੇ ਲੰਗਰ ਦੇ ਵਿੱਚ ਸਾਨੂੰ ਮਾਤਾ ਜੀ ਮਿਲੇ ਨੇ, ਉੱਥੇ ਬੈਠੇ ਹੋਏ ਸੀਗੇ। ਕੋਸ਼ਿਸ਼ ਸਾਡੀ ਇਹ ਵੀ ਰਹੇਗੀ ਕਿ ਉਹਨਾਂ ਦੇ ਪਿੰਡ ਵਾਲਿਆਂ ਨੂੰ ਵੀ ਤੁਹਾਨੂੰ ਮਿਲਾਵਾਂਗੇ।